subscribe our channel for latest updates. ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਜੀ, ਮੇਰਾ ਨਾਂ ਅੰਗਰੇਜ਼ ਸਿੰਘ ਆ, ਪਿੰਡ ਪਨਗੋਟਾ ਜੀ, ਜ਼ਿਲ੍ਹਾ ਤਰਨ ਤਾਰਨ। ਵੀਰ ਜੀ, ਮੈਂ ਇਸ ਟਾਈਮ 'ਤੇ ਸੰਗਰੂਰ ਬਰਨਾਲਾ ਜ਼ਿਲ੍ਹੇ 'ਚ ਰਹਿ ਰਿਹਾ ਵਾਂ। ਵੀਰ ਜੀ, ਰੰਧਾਵਾ ਸਾਹਿਬ ਦੀ ਬਾਤ ਪਸੰਦ ਕਰਕੇ ਮੈਂ ਕੁਝ ਗੀਤ ਲਿਖਣੇ ਚਾਹੇ ਸੀ, ਜਿਨ੍ਹਾਂ ਵਿੱਚੋਂ ਤਕਰੀਬਨ 8-10 ਗੀਤ ਮੈਂ ਸਾਹਿਬ ਪਨਗੋਟਾ ਨੂੰ ਭੇਜੇ ਸੀ। ਮੇਰੇ ਤਾਇਆ ਜੀ ਦਾ ਲੜਕਾ ਜੀ ਸਾਹਿਬ ਪਨਗੋਟਾ, ਇਹ ਸਾਡੀ ਕਾਸ਼ਟ ਦਾ ਵਾ। ਵੀਰ ਜੀ, ਉਹ ਆਪਣੇ ਆਪ ਨੂੰ ਕਦੀ ਜ਼ਿਮੀਂਦਾਰ ਕਹਾਉਂਦਾ, ਕਦੀ ਸਾਈ ਕਹਾਉਂਦਾ ਵਾ। ਵੀਰ ਜੀ, ਮੇਰੀ ਕਾਸ਼ਟ ਦਾ ਮੇਰੇ ਸਗਾ ਤਾਇਆ ਜੀ ਦਾ ਬੇਟਾ, ਜਦੋਂ ਮਰਜ਼ੀ ਸੰਪਰਕ ਕਰਕੇ, ਜਾਂ ਮੇਰਾ ਨੰਬਰ ਲੈ ਲਓ 98785-9290, ਜਦੋਂ ਮਰਜ਼ੀ ਮੇਰੇ ਨਾਲ ਗੱਲ ਕਰ ਸਕਦੇ ਜੇ, ਜਿਵੇਂ ਮਰਜ਼ੀ। ਬਾਈ ਜੀ, ਮੇਰੇ ਨਾਲ ਬਹੁਤ ਵੱਡਾ ਧੋਖਾ ਹੋਇਆ ਹੈ। ਵੀ ਜੀ, ਆਹ ਜਿਹੜਾ ਪਰਖ ਗੀਤ, ਇਹ ਮੇਰਾ 8 ਟੱਪਿਆਂ ਦਾ ਲਿਖਿਆ ਪਿਆ ਹੈ ਵੀ ਜੀ, ਅਤੇ ਇਹਦੇ ਵਿੱਚੋਂ ਰੰਧਾਵਾ ਸਾਹਿਬ ਨੇ 5 ਟੱਪੇ ਸੁਣਾਏ ਨੇ ਲਾਈਵ ਬੇਸ 'ਤੇ, 5 ਟੱਪੇ ਸੁਣਾਏ ਨੇ ਵੀ ਜੀ। ਉਹਨਾਂ ਦੇ ਵਿੱਚ ਯਾਰ ਦੀ ਪਰਖ ਵਾਲਾ ਨਹੀਂ ਟੱਪਾ ਸੁਣਾਇਆ, ਭੈਣ ਦੀ ਪਰਖ ਵਾਲਾ ਨਹੀਂ ਅਜੇ ਸੁਣਾਇਆ ਵੀ ਜੀ, ਮਾਂ ਦੀ ਪਰਖ ਮੈਂ ਕਰ ਨਹੀਂ ਸਕਿਆ ਵੀ ਜੀ। ਉਹ ਐਡਾ ਤਕੜਾ ਟੱਪਾ ਲਿਖਿਆ ਹੈ ਵੀ ਜਿਹਦੇ ਵਿੱਚ ਕੋਈ ਅੰਤੀ ਨਹੀਂ, ਜਿਹਦੇ ਕਾਰਨ ਮੈਂ ਆਪਣੀ ਗਰੀਬੀ ਬੇਸ 'ਤੇ ਉਹ ਗੀਤ ਲਿਖਿਆ ਸੀ। ਵੀ ਜੀ, ਮੈਂ ਸਾਹਿਬ ਪਨਗੋਟਾ ਨੂੰ ਆਪਣੇ ਭਰਾਵਾਂ ਵਾਂਗੂ ਭੇਜਿਆ ਸੀ ਵੀ ਮੇਰਾ ਨਾਂ ਪਾ ਕੇ ਗੀਤ ਰੰਧਾਵਾ ਸਾਹਿਬ ਨੂੰ ਦੇ ਦਿਓ। 1-2 ਗੀਤਾਂ 'ਚ ਉਹਨਾਂ ਨੂੰ ਮੈਂ ਗੱਲ ਕੀਤੀ ਸੀ ਵੀ ਤੁਸੀਂ ਨਾਂ ਪਾ ਸਕਦੇ ਜੀ। ਵੀ ਜੀ, ਉਹ ਮੈਨੂੰ ਉਦੋਂ ਪਤਾ ਲੱਗਦਾ ਵੀ ਜਦੋਂ ਤਕਰੀਬਨ ਮਹੀਨੇ ਬਾਅਦ ਜਾਂ 15 ਦਿਨਾਂ ਬਾਅਦ ਜਦੋਂ ਕੋਈ ਗੀਤ ਆਉਂਦਾ, ਉਦੋਂ ਪਤਾ ਲੱਗਦਾ ਵੀ ਅੰਗਰੇਜ਼ ਦਾ ਲਿਖਿਆ ਗੀਤ ਸਾਹਿਬ ਪਨਗੋਟਾ। ਵੀ ਜੀ, ਹੁਣ ਜਿੱਥੇ ਵੀ ਮਾਝੇ 'ਚ ਇਹ ਗਾਣਾ ਬਿਲਕੁਲ ਮਸ਼ਹੂਰ ਹੋਇਆ ਵਾ, ਜਿੱਥੇ ਵੀ ਇਹ ਗਾਣੇ ਦੀ ਚਰਚਾ ਚੱਲਦੀ ਆ, ਵੀ ਜੀ ਰੰਧਾਵਾ ਸਾਹਿਬ ਇੱਕੋ ਲਫ਼ਜ਼ ਕਰਦਾ ਵੀ ਇਹ ਸਾਹਿਬ ਪਨਗੋਟਾ ਦੀ ਬਹੁਤ ਤਕੜੀ ਕਲਮ ਆ। ਵੀ ਜੀ, ਉਹਦੇ ਬਾਰੇ ਮੇਰੇ ਤੋਂ ਕਹਾਣੀ ਸੁਣ ਕੇ ਵੇਖੋ, ਮੈਨੂੰ ਪਤਾ ਲੱਗੇ ਜਾਂ ਤੁਹਾਨੂੰ ਪਤਾ ਲੱਗੇ ਵੀ ਉਹ ਕਿੱਡੀ ਕੁ ਕਰਤੂਤ ਦਾ ਮਾਲਕ ਆ, ਕੀ ਉਹਦੀ ਹੱਡ ਬੀਤੀ ਆ, ਕੀ ਉਹਦੀ ਕਹਾਣੀ ਆ, ਕੀ ਉਹ ਕਰਦਾ ਫਿਰਦਾ ਵਾ, ਕਿੱਥੇ ਉਹ ਰਹਿੰਦਾ ਵਾ। ਅਤੇ ਵੀ ਜੀ, ਮੇਰੇ ਨਾਲ ਬਹੁਤ ਵੱਡਾ ਧੋਖਾ ਆਇਆ ਵਾ, ਅਤੇ ਮੈਂ ਇਸ ਗੱਲ ਦੀ ਰਿਕੁਐਸਟ ਕਰਦਾ ਵੀ ਜੀ, ਬਹੁਤ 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 ਧੰਨਵਾਦ ਤੁਹਾਡਾ, ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਵੀ ਜੀ, ਮੇਰਾ ਨੰਬਰ ਹੈ 98785-9290। ਵੀ ਜੀ, ਜਦੋਂ ਮਰਜ਼ੀ ਜਿਵੇਂ ਮਰਜ਼ੀ ਮੇਰੇ ਤੋਂ ਬਾਕੀ ਦੇ ਰਹਿੰਦੇ 3 ਟੱਪੇ ਵੀ ਸੁਣ ਸਕਦੇ ਜੇ, ਮਾਂ ਦਾ ਟੱਪਾ, ਯਾਰ ਦਾ ਟੱਪਾ ਔਰ ਭੈਣ ਦਾ ਟੱਪਾ, ਜਦੋਂ ਮਰਜ਼ੀ ਜਿਵੇਂ